हाँ जी, सत श्री अकाल जी। की हाल चाल ने? लो जी, एक होर ब्लॉग लैके आए हैं थोड़े लिए। तो ये ब्लॉग वैसे अपना पिछले ब्लॉग का पार्ट टू ही कह लो एक हिसाब का। तो ये ब्लॉग अपना पूरा डेडिकेटेड है नियाग्रा फॉल से, नियाग्रा फॉल विलेज का। तो आई होप तुम ये पसंद करोगे। तो ये अपना ब्रैम्पटन का आखिरी ब्लॉग होगा। सो लेट्स गो इंजॉय। लो जी, थोड़ा फाइनली दिखा दी असी नियाग्रा फॉल का व्यू। पता नहीं साडा फोन इन्ना जस्टिफाई कर पाऊगा कि नहीं वह व्यू, बट आई नू मेरे वीरो नियाग्रा फॉल कहते ने। बदल बदल इतों बनने शुरू होते हैं कनेडा से। क्या बात है, क्या बात है, बहुत ही सोहना व्यू। बाकी असं नेड़े ले जाके थोड़ा जहाँ तुम जहाँ इतने जूम करके दिखाने की कोशिश करते हैं। तो आइयू मेरे व्यू नियाग्रा फॉल कहते हैं। लाइटा लगे बहुत ही सोहन, क्या बात है। थोड़ा जहा नेड़े होर वधदे हुए चलो। लो जी, थानू पानी की स्पीड दिखा दी जाए। माय गॉड, ये तो पैर ही जा रहा पानी का। फ्लैश भी ऑन कर लें। मतलब जो देखना तो भाई रात नहीं आए तो फायदा है कि नहीं सुखी। हाँ, जिन्होंने फोटो करनी ज्यादा फिर बड़ी फ्लैश लाइट चक लो तो जा फिर आप दोपहरे आके करा लो। चलो जी, कहते फॉल देखने बाद आप विलेज आ गए इन्हों। ओह माय गॉड, विलेज टाउन पता नहीं की है। प्लैनर साहब को चलते हैं। प्लैनर साहब की है ये? टाउन है। अपने काम की कोई चीज है इतने? ओह माय गॉड, फिर 4D एक्सट्रीम मोशन राइड। अच्छा, माय गॉड, हाँ फिर मतलब पैर सप आने के बैठ जाओ। अच्छा, वो दो 3D वो ठीक है, मैं समझ गया। एक बार सानू छोटे होंदे नूं साइंस सिटी च दिखाया सी, पैरों चूहे आ रहे थे। चलो जी, चोबर की ढानी कट्ठी हो गई है। हुण थोड़ा टाइम रेस्ट किया गया, कहिंदे इत्थे 10 मिनट बैठा गया। हुण अगले पासे जाने की तैयारी। ढलान उपर चढ़नी पै रही, उल्टा काम आ। ये क्या हो गया? बोन ब्लास्टर शूटिंग गैलरी। ओके, गेमा गुमा इधर हैगा। हॉन्टड हाउस सामने, इसको कहते हैं हॉन्टड हाउस। जाना सी किते नहीं हैगा, बस मेले ही घूमन आए हैं जिवें कहिंदे आ। है पिंदे बॉलिंग ओह माय गॉड, एट द एंड कहते पहुंच गए। केड़ा व्हील है, जो भी है यह पता करते टिकट अवेलेबल है कि नहीं साढ़े लिए। स्काई व्हील नियाग्रा चढ़ना पैना है तो मेरे वीरो चढ़ा भी रहे ने, बट देखना पैना। मैं लगता टिकटा मिल जाएगी सानू, पर उस तो पहला फिर असं टिम होटल का रास्ता फड़ांगे फिर वापस आने। दुकाना भी जाए होने। एडवेंचर ऑफ डायनासोर्स, क्या बात है, खूबसूरत विलेज। नाइस, साड़ी कोशिश है इतना चंडोल से चढ़न की, यू नो स्काई व्हील जिन्होंने कहें। इतने अपने तो इंडियन का तो उ चंडोल ही है साढ़े लिए। तो आ कहते गोल्फिंग कर लो। इधर भी कार्टिंग कोटिंग कुछ ना कुछ चल रहा है इतने भी। सो इधर भी आप गेड़ा मार के देख लें एक बार, शायद कोई एक्टिविटी तो अभी ना कर पाई इधर, क्योंकि साड़ा मेन मोटिव है सिर्फ आ स्काई व्हील से जाना। दैट्स इट, इट इज़ वट इट इज़। टिकट लै ली गई है। एक जने की कितनी टिकट है? $14। अडल्ट $14 की एक टिकट, $14। बट टिकट हो गई शायद, वह तो चल पी हुई है। अगली बार आऊ सा मिलना था। लेट्स गो। पहुंच गए लाइन च। थैंक यू।
ਲੋ ਜੀ ਕਹਿੰਦੇ ਉੱਪਰ ਚੜਨ ਲੱਗੇ ਆ ਇਹਦਾ ਤਾਂ ਕੋਈ ਡਰ ਨਹੀਂ ਆ ਤਾਂ ਮਾੜਾ ਜਿਹਾ ਉੱਪਰ ਜਾਂਦਾ The red button will alert the operator to check the dog to see if there's a problem. The white button is for instruction. And the blue button is for audio on and off. ਉਹ ਤਾਂ ਖੁੱਲੀ ਹੁੰਦੀ ਆ ਕੋਈ ਨਾ ਥੱਲੇ ਆ ਕੇ ਬਸ ਥੱਲੇ ਆ ਕੇ ਬਾਈ ਚਾਂਸ ਮੋਰਗਨ ਰਾਈਡਸ ਇਨ ਵਿਚਿਟਾ ਕੈਂਸਸ ਕੰਸਟਰਕਸ਼ਨ ਆਫ ਅ ਵੀਲ ਟੁਕ ਓਵਰ 6 ਮੰਥਸ ਰਿਕੁਆਇਰਿੰਗ ਅ ਵਰਕਫੋਰਸ ਆਫ 200 ਪੀਪਲ ਇਨ ਆਰਡਰ ਟੁ ਕੰਪਲੀਟ ਦ ਪ੍ਰੋਜੈਕਟ ਫਾਰ ਇਟਸ ਓਪਨਿੰਗ ਇਨ ਜੂਨ 2006 ਸੋ ਇਹ ਲੋ ਜੀ ਆਪਾਂ ਗੋਗਾਰਡਿੰਗ ਕਰ ਲਈਏ ਗੋਗਾਰਡਿੰਗ ਇਹ ਜਵਾਕਾਂ ਵਾਲੀ ਹੈ ਬਟ ਆਪਾਂ ਨੂੰ ਕਰਨ ਦੇ ਦੇਣਗੇ ਹਾਂ ਐਵੇਂ ਲੱਗਦਾ ਨਿਆਣੇ ਆਪੋ ਅੱਛਾਈ ਤੇ ਬਹੁਤ ਆਗੇ ਪਤਾ ਤਾਂ ਪਤਾ ਲੱਗੇ ਕਿਹੜੀ ਡਾਇਰੈਕਸ਼ਨ ਚ ਸਾਡੇ ਚੋਪਰ ਇੰਜੋਏ ਕਰਦੇ ਹੋਏ ਓ ਮਾਈ ਗੋਡ ਹੈਲੋ ਮੈਂ ਤਾਂ ਇਹ ਓ ਹੈਲੋ ਉੱਪਰ ਖੜਾਤਾ ਓਏ ਨਹੀਂ ਨਹੀਂ ਆਓ ਜੀ ਇਧਰ ਇਧਰ ਉਹ ਨਿਆਗਰਾ ਫੋਲ ਦੇਖਦੇ ਹੋ ਕੀ ਬਾਤ ਹੈ ਕੀ ਬਾਤ ਹੈ ਐਡਵੈਂਚਰ ਤੇਜ਼ ਹੁੰਦੀ ਜਾਂਦੀ ਹੈ ਨਹੀਂ ਅਗਲੀ 110 ਤੇ ਜਾਣੀ ਹੈ ਐਂ ਘੁਮਾ ਦੇਣਾ ਇਹਨਾਂ ਨੇ ਇਹ ਤਾਂ ਕਿੱਦਾਂ ਨਾਈਸ ਰਾਈਡ ਹੋ ਗਈ ਆ ਬਟ ਸਾਡਾ ਚੱਕਰ ਪੈ ਗਿਆ ਕਿ ਸਾਨੂੰ ਲੱਗਿਆ ਇੱਕ ਦੋ ਗੇੜੇ ਹੋਣੇ ਸਾਡੇ ਤਾਂ 8-9 ਗੇੜੇ ਖਵਾਤੇ ਆ ਕੀ ਗਏ ਸੀਗੇ ਭਾਈ ਹੁਣ ਤਾਂ ਤਾਰ ਤੋਂ ਸਾਨੂੰ ਐ ਤੂੰ ਕੀ ਹੋ ਗਿਆ ਸੀਗਾ ਕਿ ਬਸ ਤਾਰ ਤੋਂ ਹੁਣ ਤਾਂ ਓਹ ਮਾਈ ਗੋਡ ਸੰਧੂ ਸਾਹਿਬ ਗੋ ਕਾਰਟਿੰਗ ਕਰਕੇ ਜਾਏਂਗੇ ਗੋ ਕਾਰਟਿੰਗ ਫਿਰ ਸ਼ਕਲਾਂ ਇਦਾਂ ਨਹੀਂ ਕਿ ਜਾਣੀਆਂ ਚਲੋ ਗੋ ਕਾਰਟਿੰਗ ਕੀਤੀ ਜਾਣੀ ਆ ਬਟ ਇੱਥੇ ਕਹਿੰਦੇ ਤੁਸੀਂ ਇੱਕ ਜਣਾ ਚਲਾ ਲਓ ਇੱਕ ਪੈਸੇਂਜਰ ਵੀ ਬਿਠਾ ਸਕਦੇ ਹੋ ਸੋ ਵਿਲ ਸੀ ਹਾਊ ਇਟ ਗੋਸ ਬਟ ਇਹ ਉਹ ਨਹੀਂ ਹੈਗੀ ਗੋ ਕਾਰਟਿੰਗ ਕਿ ਤੁਸੀਂ ਇੱਕ ਦੂਜੇ ਤੋਂ ਅੱਗੇ ਕੱਢੋਗੇ ਆਰਾਮ ਨਾਲ ਇੱਕ ਦੂਜੇ ਦੇ ਪਿੱਛੇ ਚਲਾਈ ਰੱਖੋ ਸਾਡੀ ਵਾਰੀ ਵੀ ਉਹ ਟਿਕਟ ਮੈਂ ਦੇਖੀ ਆ ਕਹਿੰਦੇ ਕਿ $12 ਇੱਕ ਡਰਾਈਵਰ ਦੇ ਨੇ ਅਤੇ $4 ਪੈਸੇਂਜਰ ਸੋ ਜੇ ਦੋ ਜਣਾ ਜਾਣਾ ਚਾਹੁੰਦੇ ਇੱਕ 'ਚ ਤਾਂ $16 ਨੇ ਬੰਦੇ ਇਕੱਠੇ ਕਰਦੇ ਹੋਏ ਅਸੀਂ ਉਹ ਹੈਲੋ ਮੈਂ ਵੀ ਹੱਥ ਖੜੇ ਕਰਦਾ ਰਿਹਾ ਪਿੰਦੇ ਨੂੰ ਤਾਂ ਕਹਿੰਦੇ ਹੈਲਮਟ ਤਾਂ ਲੈਣਾ ਪੈਣਾ ਜੇ ਮਰਜ਼ੀ ਫਸਾਲਾ ਫਿਰ ਇਹਦਾ ਟੇਡਾ ਵਿੰਗਾ ਕਰਕੇ ਫਸਾਇਆ ਚਲ ਐਨੀਵੇਜ਼ ਫਨ ਸੀਗਾ $12 ਪਰ ਅਡਲਟ ਕਹਿੰਦੇ ਤੇ $4 ਪੈਸੇਂਜਰ ਤੇ ਜੇ ਕਿਸੇ ਨੇ ਇੰਜੋਏ ਕਰਨਾ ਹੁਣ ਅੱਗੇ ਦੇਖਦੇ ਹਾਂ ਸਾਡਾ ਕੀ ਪ੍ਰੋਗਰਾਮ ਬਣਦਾ ਮੇਰੇ ਵੀਰੋ ਕਹਿੰਦੇ ਜ਼ੋਂਬੀ ਅਟੈਕ ਨਹੀਂ ਜਾਣਾ ਉੱਥੇ ਅਸੀਂ ਚਲੋ ਜੀ ਪਲਾਨ ਤਾਂ ਕਹਿੰਦੇ ਸਾਡੇ ਇੱਕ ਦੋ ਹੋਰ ਸੀਗੇ ਪਰ ਸਾਡੀ 2-3 ਦਿਨਾਂ ਤੋਂ ਆਈਸਕ੍ਰੀਮ ਪੈਂਡਿੰਗ ਪੈ ਰਹੀ ਸੀ ਰੋਲੀ ਪੋਲੀ ਦੀ ਪਿੰਦੇ ਸਵਾਦ ਹੋਣੀ ਚਾਹੀਦੀ ਹੁਣ ਇਹ ਨਾ ਹੋਵੇ ਕਿ ਅਸੀਂ ਕਹੀਏ ਕਿ ਇੱਥੇ ਇੰਨਾ ਕੁਝ ਛੱਡ ਕੇ ਅਸੀਂ ਚੱਲੇ ਵੀ ਹਾਂ ਸਵਾਦ ਹੈਗੀ ਆ ਵਧੀਆ ਜੀ ਹਾਂ ਸਵਾਦ ਹੈਗੀ ਆ ਵਧੀਆ ਜੀ ਪਰ ਪੂਰੀ ਸਵਾਦ ਆਈਸਕ੍ਰੀਮ ਪਰ ਤਾਂ ਨਹੀਂ ਕੁਝ ਹੈਗਾ ਨਾਲ ਉਹ ਦੂਆ ਪਰ ਆਪਾਂ ਪਹੁੰਚ ਗਏ ਟਾਈਮ ਨਾਲ ਹੋਰ ਨਹੀਂ ਬਸ ਪਹੁੰਚਣਾ ਹੁਣ ਟਾਈਮ ਨਾਲ ਉਹਦਾ ਰੋਲੀ ਪੋਲੀ ਬਸ 1 ਘੰਟੇ 42 ਮਿੰਟ ਓਕੇ ਆ 9 ਵੱਜ ਗਏ 11 ਵਜੇ ਬੰਦ ਹੁੰਦੇ ਆ ਸੋ ਅਸੀਂ ਟਾਈਮ ਨਾਲ ਪਹੁੰਚਣਾ ਉੱਥੇ ਇਸ ਕਰਕੇ ਅਸੀਂ ਇੰਨਾ ਸੋਹਣਾ ਵਿਲੇਜ ਛੱਡ ਕੇ ਚੱਲੇ ਹਾਂ ਜਿੱਥੇ ਇੱਕ ਦੋ ਚੀਜ਼ਾਂ ਕਰ ਵੀ ਲਈਆਂ ਬਟ ਇੱਥੇ ਕਿਸੇ ਨੇ ਵੀ ਵੈਕਸੀਨੇਸ਼ਨ ਦਾ ਪ੍ਰੂਫ ਵਗੈਰਾ ਕੁਝ ਨਹੀਂ ਪੁੱਛਿਆ ਹੈਗਾ ਸੋ ਜੇ ਕਿਸੇ ਦੀ ਨਹੀਂ ਵੀ ਲੱਗੀ ਮੇਰੇ ਵਾਂਗੂ ਤਾਂ ਇਟਸ ਓਕੇ ਤੁਸੀਂ ਜਾ ਸਕਦੇ ਹੋ ਇਟਸ ਟੋਟਲੀ ਫਾਈਨ ਪਲਾਨ ਚ ਫਿਰ ਚੇਂਜ ਹੋ ਗਿਆ ਕਹਿੰਦੇ ਨਹੀਂ ਇੱਥੇ ਰਹਿਣਾ ਗਾ ਬੜਾ ਚੰਗਾ ਮੈਂ ਬਰਾਵਾ ਚੀਕ ਮੈਂ ਚੀਕੜਾ ਮੈਂ ਤੁਹਾਡੀ ਸਾਰਿਆਂ ਦੀ ਯਾਰ ਤੂੰ ਤਾਂ ਬੋਲ ਪੈਂਦਾ ਪਤੰਦਰ ਤੈਨੂੰ ਕਾਹਦੇ ਲਈ ਖੜਾ ਆ ਇੱਥੇ ਮੈਂ ਤਾਂ ਨਾ ਕੁਝ ਵੀ ਨਹੀਂ ਬੋਲਦਾ ਜੇ ਆਪਾਂ ਆਏ ਆਂਗੇ ਯਾਰ ਜੇ ਕੋਈ ਨਾ ਅੱਗੇ ਪਿੱਛੇ ਆਇਆ ਨਾ ਕਿਸੇ ਨੇ ਪੈਰ ਫੜੇ ਫਿਰ ਤਾਂ ਮੇਰਾ ਬੜਾ ਡਿਸਪਾਇੰਟਮੈਂਟ ਹੋ ਜਾਣਾ ਅੱਛਾ ਇਹਨਾਂ ਨੇ ਉਸ ਹਿਸਾਬ ਨਾਲ ਬੰਦ ਬੰਦ ਕੀਤਾ ਨਿਕਲ ਗਿਆ ਹੈਲੋ ਆ ਮਜ਼ਾਕ ਕਰਕੇ ਬ్రో ਹੈਲੋ ਸੁੱਕੀ ਕਿੰਨੇ ਨੂੰ ਗਾਲਾਂ ਕੱਢੀ ਇੱਧਰ ਹੈਗਾ ਰਾਹ ਜਾਣ ਨੂੰ ਹਾਂ
ਆ ਇਧਰ ਹੀ ਆ ਐਗਜ਼ਿਟ ਉਹ ਹੈਲੋ ਐਗਜ਼ਿਟ ਵੀ ਹੋ ਗਿਆ ਬਸ ਸਾਡੇ ਦਾ ਮਜ਼ਾਕ ਹੋ ਗਿਆ ਇਹ ਉਹ ਹੈਲੋ ਲੈ ਆਵਾਜ਼ ਬਹੁਤ ਡਰ ਕੁਝ ਵੀ ਨਹੀਂ ਓ ਮਾਈ ਗॉड ਡਰੈਕੁਲਾ ਕੋਈ ਨਹੀਂ ਇੱਧਰ ਗਿਆ ਕਿਸੇ ਨੇ ਬੰਦੀ ਸਾਡਾ ਅੱਛਾ ਲੈ ਹੈਗੀ ਆ ਜਗ੍ਹਾ ਹੈਗੀ ਆ ਡਿਸਪਾਇੰਟ ਹੋ ਗਏ ਸੀ ਕਿਸੇ ਤੇ ਡਿਸਪਾਇੰਟ ਹੋ ਜਾਣਾ ਸੀ ਸਾਡਾ ਤਾਂ ਕੰਮ ਅ ਫਿਊ ਮੋਮੈਂਟਸ ਲੇਟ ਉਹ ਨਹੀਂ ਡਰ ਗਏ ਡਰ ਕੇ ਨਾ ਇਹ ਸੱਚੀ ਡਰ ਗਏ ਤੁਸੀਂ ਉਹ ਹੈ ਤਾਂ ਤੁਹਾਡੀ ਚੀਕ ਸਾਨੂੰ ਡਰਾਈ ਜਾਂਦੀ ਆ ਲੋ मजा आया मजा आया वैसे कोई ना कोई किया इन्होंने अच्छा वारी जी चला है ना ओ चलो हम एक जना के हो जाओ अरे रुक जा हटे ਇਨਸੇਂਜ ਤਾਂ ਥੱਲੇ ਸੈੱਟ ਸੁੱਟ ਦਿੰਦੇ ਹਨਾ ਹਾਂ ਅੱਗੇ ਹੈ ਪ੍ਰਾਤੂ ਆ ਜਾ ਅੱਗੇ ਹੈਲੋ ਜਾ ਜਾ ਜੇ ਜਾ ਡਰ ਲੱਗਦਾ ਤਾਂ ਜਿਆਦਾ ਤਾਂ ਉਹ ਕਰ ਲੋ ਨਾ ਕਿਰਨਾਂ ਨੂੰ ਕਹੇ ਕਿਰਨਾਂ ਨੂੰ ਨੈਗੀ ਭੇਜ ਦਿਓ ਲੈਟਰੀ ਵਾਲਾ ਕੁਛ ਨਹੀਂ ਹੈਗਾ ਕੁਛ ਨਹੀਂ ਹੈਗਾ ਇਤੋਂ ਬਾਅਦ ਨਹੀਂ ਕੁਛ ਹੈਗਾ ਆਉਂ ਦੋ ਆਉਂ ਦੋ ਆਉਂ ਦੋ ਇੱਥੇ ਤਾਂ ਮੈਂ ਵੀ ਚੀਕ ਮਾਰ ਦੇਣਾ ਤੁਸੀਂ ਡਰ ਜਾਣਾ ਫੇਰ अच्छा मैं कितने एक्सीडेंट आ गई मैं तो बड़ा डिसअपॉइंट हो गया सी भाई मैं तो उन्हें जाके कह लगा मेरे पैसे हो गया मैं तो बाहर ले के रिव्यू कौन लगा इधर ना इतना ध्यान रखो जिथे मोगे जो है कोई ना कुछ निकलूगा सुखी नहीं ये जरा डर है ना ਲਓ ਜੀ ਕਹਿੰਦੇ ਡਨ ਫੋਰ ਦਾ ਹੌਂਟਡ ਹਾਊਸ ਹੋ ਗਿਆ ਕੰਮ ਓਏ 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 ਆਪਾਂ ਨੂੰ 6-7 ਮਿੰਟ ਲੱਗੇ ਆ ਕੀ ਫਿਰ ਹੌਂਟਡ ਹਾਊਸ ਕਿਦਾਂ ਲੱਗਿਆ ਵਧੀਆ ਸੀ ਯਾਰ ਹੋਰ ਨਹੀਂ ਕੁਝ ਬਾਅਦ ਚ ਥੋੜੀ ਬਹੁਤ ਲਾਈਟ ਨਹੀਂ ਚਾਹੀਦੀ ਸੀਗੀ ਇੱਦਾਂ ਹੀ ਕਿਤੇ ਹਾਰਡਕੋਰ ਲੈ ਲੈਂਦੇ ਨਾ ਉਹਨਾਂ ਨੇ ਚੱਕ ਚੱਕ ਥੱਲੇ ਹਟਣਾ ਸੀਗਾ ਚਲੋ ਜੀ ਹੁਣ ਅਗਲੀ ਰਾਈਡ ਰੂਟ ਤੇ ਮਿਲਦੇ ਆ ਤੁਹਾਨੂੰ ਲਓ ਜੀ ਫਾਈਨਲ ਇੱਕ ਹੋਰ ਜਗ੍ਹਾ ਤੇ ਪਹੁੰਚ ਗਏ ਮੈਨੂੰ ਲੱਗਦਾ ਇਹ ਲਾਸਟ ਸਟਾਪ ਹੋਣਾ ਆਪਣਾ ਤੇ ਇਹ ਹੈਗਾ ਅਪਸਾਈਡ ਡਾਊਨ ਹਾਊਸ ਪੁੱਠਾ ਘਰ ਇਹ ਵੀ ਇਸੇ ਵਿਲੇਜ ਦੇ ਚਲੋ ਇੱਕ ਕੋਨੇ ਜੇ ਤੇ ਆ ਹੁਣ ਅੰਦਰ ਜਾ ਕੇ ਦੇਖਦੇ ਆ ਜੇ ਖੁੱਲਾ ਹੋਊਗਾ ਤਾਂ ਲੈਟਸ ਸੀ ਸਿੱਖਿਆ ਜਮਾ ਹੀ ਨਹੀਂ ਤੁਸੀਂ ਉਹ ਲਓ ਜੀ ਕਹਿੰਦੇ ਟੇਡਾ ਹਾ ਇਹ ਕੀ ਹੋ ਗਿਆ ਇਹ ਕੀ ਹੋ ਗਿਆ ਹੈਲੋ ਹੈਲੋ ਲੱਗਦਾ ਕਿ ਵਾਕਈ ਛੱਤ ਤੇ ਆ ਸਲੋਪ ਤੇ ਬਣਾਇਆ ਹੋਇਆ ਲੱਗਦਾ ਕਿ ਓ ਮਾਈ ਗੋਡ ਇਹਨਾਂ ਨੂੰ ਕਿ ਤੁਹਾਡਾ ਉਹ ਚੱਲਦਾ ਚੱਲਦਾ ਹਾਂ ਇਹ ਲਾ ਦੋ ਓ ਮਾਈ ਗੋਡ ਉਹ ਅੱਗ ਵੀ ਪੁੱਠੀ ਚੱਲੀ ਜਾਂਦੀ ਜੇ ਵੀ ਠੀਕ ਹੈ ਫੈਮਿਲੀ ਕੇਮ ਨਾਈਟ ਐਕਟ ਆਊਟ ਅ ਸੀਨ ਫਰੋਮ ਦਾ ਮੂਵੀ ਓ ਮਾਈ ਗੋਡ ਇੱਕ ਤਾਂ ਬੰਦਾ ਟੇਡਾ ਤੁਰਿਆ ਜਾਂਦਾ ਅੱਗੇ ਤੋਰ ਅੱਗੇ ਤੋਰ ਅੱਗੇ ਤੋਰ ਜਮਾਇਆ ਹੋਇਆ ਬਹੁਤ ਲਾਈਆਂ ਹੋਈਆਂ ਗਲੂ ਲੱਗੀ ਆ ਟੇਕ ਅ ਮਾਈ ਬੈਡ ਇਜ਼ ਔਨ ਦਾ ਸੀਲਿੰਗ ਸੈਲਫੀ ਫੋਟੋਆਂ ਵੀ ਕਰਾ ਲੈਂਦੇ ਆ ਓ ਮਾਈ ਗੋਡ ਬੱਚੋ ਕਰੂੰ ਉਲਟਾ ਹੋ ਗਿਆ ਬੱਚੇ ਕੈਸੇ ਖੇਲੇਗੇ ਜੀ ਅੱਛਾ ਵੀ ਪੁੱਠਾ ਰੱਖਿਆ ਭਾਈ ਕੀ ਬਾਤ ਹੈ ਕੀ ਕ੍ਰੀਏਟੀਵਿਟੀ ਹੈ ਉਹ ਮੈਂ ਇੱਥੇ ਮੈਂ ਸਿੱਧਾ ਹੁਣ ਅਸੀਂ ਦੋ ਸੈਲਫੀਆਂ ਲੈ ਲਈਏ ਬਾਅਦ ਚੋਂ ਕੰਟੀਨਿਊ ਕਰਦੇ ਸ਼ਾਵਰ ਲੈਣਾ ਓ ਮਾਈ ਗੋਡ ਪਾਣੀ ਤੋਂ ਉਲਟਾ ਹੋ ਗਿਆ ਭਾਈ ਸਾਹਿਬ ਪਾਣੀ ਵੀ ਚੱਲਦਾ ਪਾਣੀ ਉਲਟਾ ਹੋ ਗਿਆ ਭਾਰਾ ਤਾਂ ਥੱਲੇ ਆ ਗਿਆ ਹਾਂ ਓ ਮਾਈ ਗੋਡ ਪਤਾ ਲੱਗਿਆ ਪੁੱਠਾ ਫਲਸ਼ ਹੋ ਗਿਆ ਐਗਜ਼ਿਟ ਬਸ ਇੰਨੀ ਕੁ ਐਗਜ਼ਿਟ ਆ ਓ ਮਾਈ ਗੋਡ $10 ਦੈਟਸ ਇਟ ਉਹ ਬਸ ਉੱਪਰ ਆ ਐਗਜ਼ੀਬਿਸ਼ਨ ਇੱਧਰ ਤੁਹਾਡੀ ਲੱਗ ਰਹੀ ਹੋਈ ਹੈ ਹਾਏ ਦਿਸ ਇਜ਼ ਦ ਰੀਜਨਲ ਵੈਟਰਨਰੀ ਕਲੀਨਿਕ
चलो जी इन्ना सही साडा अपसाइड डाउन दा निका जी हाउस $10 पर परसन टिकट लो ओवरहेड दैट इज इट इट्स द एंड ऑफ द रोड एंड वी आर आउटसाइड द अपसाइड डाउन हाउस लाइक दिस वन ब्रैम्पटन दी आइसक्रीम छड के हुण कहंदे नायगरा फॉल विलेज दी आइसक्रीम खाण गे केड़ी फिर केड़ा फ्लेवर अपना फ्लेवर चेक करो ना हुण उत्थे जाके थोड़ी कहना कि आ उ उ ए ए ए ई ओ चक्कर च ना मेरे आइसक्रीम इधर लग गई है जैकेट चलो जी ये सी जी अपना अज का ब्लॉग अज पहला तो आप शॉपिंग कर ली मतलब आ काइंड एक्चुअली आज जैकेट मैं लैनी सी अज की शॉपिंग होगी पहला मॉल घूम लिया उस तो बाद नियाग्रा विलेज काफ़ी वधिया रहा पहला आप नियाग्रा फॉल देख लिया जो इतना मेन अट्रैक्शन है सारे नूं हुंदा ही है जो टोरंटो आवे कि भाई जी एक बार तो जरूर देख लीए फिर उस तो बाद आप कर लिया स्काई व्हील वो जो पिछे दिखी जाता उस तो बाद गो कार्टिंग काइंड ऑफ गो कार्टिंग वैसे एड्डी ज़्यादा वधिया नहीं सी बट स्टिल फन हो गया थोड़ा जहा उस तो बाद आप गए हॉन्टड हाउस तुम देखे ही हमने हमने फिर अपसाइड डाउन हाउस भी देख लिया सो ओवरऑल काफ़ी वधिया टाइम लंघ गया अज का ये लास्ट डे से अपना अज का इतने ब्रैम्पटन कल तो जावे वापस एडमिंटन तो अपने नाल दे सरी बाकी चलो नॉर्मल हम डे टू डे लाइफ हो जानी है तो अपने ब्लॉगों का सिलसिला इतने खत्म हो जाना हूँ अगला ब्लॉग पता नहीं कदों बनना मतलब ब्रैम्पटन वाले खत्म हो जाने तो बट हम तुम सा चैनल अगे भी यार शेयर करो साढ़े पुराने ब्लॉग भी इंजॉय करो तो सानू दो इजाजत हूँ मिल जाएगा थोनू किसी फिर किसी अगले ब्लॉग च टाटा बाय बाय सी यू गाइस